बिस्मिल्लाहिर्रहमानिर्रहीम। अस्सलामुअलैकुम, मेरे और तुसी अपना सबकियां चैनल दा मैं तुहाडा मेज़बान निशान भरावां ते रोजाना दी नवी तो नवी ते अच्छी तो अच्छी वीडियो लैके आउंदा रहूं। उम्मीद उम्मीद करने इंशाल्लाह भरावां नूं वीडियो पसंद आउंदी है। वीडियो नूं लाइक भी कर दिओ, वीडियो शेयर भी कर दिओ। सब तो पहला अपने चैनल नूं करना सबसक्राइब ते बैल आइकन दा बटन जिहड़ा है जरूर दबा लेना ताकि साडी आवण वाली नवी तो नवी वीडियो जिहड़ी है भरावां तक आसानी पहुँच सके। वीडियो जिहड़ी बनाउण लगी सी इस तरह है वार अज हफ्ता ते हफ्ते तो सारे जिहड़े ने दोस्त अहबाब अपने जिहड़े सबसक्राइबर ने और जिहड़े फेसबुक पेज ते फॉलोअर ने ना वो बाहुबी वाकम ने कि मलक मरान अवार्ड लड़ी वाले की वीडियो दी है। वीडियो का एड्रैस है जिला गुजरात है, तहसील जी खरी है, पिंड जो मलकपुर लड़ी है गुलियाणे तो अगर जरा चार या पांच किलोमीटर तो बाद पिंड आता है। वार अज हफ्ता से तारीख भी बनती है 18 जून 2022। बाकी जी गलबात है डंगर की वो सारी असं इमरान को बुला के पूछ लें किन्ने ने डंगर जो लैके आए जो वीडियो के लाने ने इन्हें जी किन्ने विके ने या किन्ने खड़े ने तो वीडियो करने जी शुरू आवे लड़ी आया। अपनी तसल्ली करके फिर लैके जाए मलिक साहब झोटियां तो लगनिया ने लेकिन एक जी झोटी है ना बिच शौकिया है और फरमैशी है वेखनी है भरावा ने जो भरा वीडियो वेखते हैं कि इमरान हर हफ्ते जरा शो करा पै इंशाल्लाह झोटी शौकिया के भरावान का शौक जोड़ा ना वो इंशाल्लाह पूरा होगा तो दाद अगे भी अलहमदुल्ला सारे भरा दिल खोल के जरा इमरान को देंगे ने अज भी झोटी वेख के ना दाद जरा भरा जरूर दे मलिक साहब पिछला वीक मार एक मज जी मीणी ने गबन डेंगे शहर टूट गई ठीक है दो लो जी नंबर जरा एक ला लीए जिंदाबाद जी दूध जेड़ा 12 किलो 12 किलो जिस भरा का दिल कर दे चोक तसली करके पूरा करे माज पुठे अखा सिंह जी सारा कुछ तक लेना हड्डी एक मैं ना भी हर चीज तक लेनी है अखा दोवे इको जियां ने आज इसे माज मगर कच्चा बच्चा हुंदा ते ए 4 लाख रुपए हरे पठे निरे पालो ना चोकर पाओ चोकर पालो खाल पालो जे कोई पाओ मिलनो जिस भरा चंगी लगे ने फाइनल 2,60,000 रुपये की झोटी दे सकनी है। नंबर जी एक दुध जरा जी 12 किलो अगे लिया जी नंबर आ गए जी दो मलिक साहब झोटी पहलने ठीक है नश्काली जी नश्काली
अपनी चो के तसली करे तो मिलन गलन जेड़ा माइज है वो तसली जेड़ी कैमरे दे विच भी हो जानी है मजीद कोई भी भरा आवे आके अपनी तसली करके लैके जा लाला जी कोई माइज दा जेड़ा ना मिलन गलन वो हासण ना भरावां नु के माइज दा मिलन गलन के ए मिलन है जी तक लियो कोई वंडा नहीं कोई पहाड़ा नहीं कोई वंगा नहीं ठीक है इत्थे ही लाले नाल धार देनी है माइज मिल पैना जेड़ा मर्जी थल्ले पवे ठीक है ਸਾਡੇ ਕੋਲ ਮਿਲਦੀ ਹੈ ਇਸੇ ਤਰ੍ਹਾਂ ਹੀ ਨਵੇਂ ਕਿੱਲੇ ਦਾ ਸ਼ਾਇਦ ਇੱਕ ਅੱਧ ਟਾਈਮ ਜਾ ਕੇ ਉਪਰੇ ਮਹਿਸੂਸ ਕਰ ਜੇ ਉਹ ਇਸ ਗੱਲ ਦੀ ਗੱਲ ਕਰਨ ਲੱਗੇ ਵੀ ਭਾਈ ਸਾਡੇ ਕੋਲ ਜਿਹੜੀ ਮਿਲਦੀ ਹੈ ਨਾ ਇਸ ਤਰ੍ਹਾਂ ਮਿਲਦੀ ਹੈ ਜਿਹੜਾ ਭਰਾ ਆਵੇ ਉਹ ਆਣ ਕੇ ਚੋਕ ਸਾਡੇ ਕੋਲ ਇਸੇ ਤਰ੍ਹਾਂ ਚੈੱਕ ਕਰ ਜਿੰਦਾਬਾਦ ਜੀ ਆ ਕੇ ਉਹ ਸਾਹਮਣੇ ਇੱਕ ਵਾਰੀ ਵਹਾ ਵੀ ਸੜਿਆ ਹੈ ਵਹਾ ਚੜਿਆ ਮੱਜ ਸਾਡੇ ਘਰਾਂ ਦੀ ਧਾਰ ਤਾਂ ਨਾ ਮਿਲੇ ਨਾ ਅਸੀਂ ਫਰੀ ਦੇ ਛੜਾਂਗੇ ਤੇ ਪਸਮ ਵੀ ਗਈ ਹੈ ਇੱਕ ਵਾਰੀ ਬੁਲਾ ਲੈ ਇੱਥੇ ਜਿਹੜਾ ਨਾ ਵਹਾ ਸੜਨੀ ਹੈ ਸਾਈਡ ਤੇ ਜੀ ਕਿਉਂ ਦਾ ਇਹ ਗੱਲ ਕੀਤੀ ਹੈ ਵੀ ਨਵੇਂ ਕਿੱਲੇ ਦਾ ਜਾ ਕੇ ਪਾਲਣ ਝੂਟੀ ਦਾ ਬੱਚਾ ਇੱਥੇ ਮਰਿਆ ਉਪਰਿਆਂ ਮਹਿਸੂਸ ਕਰ ਸਕਦਾ ਠੀਕ ਹੈ ਕੋਈ ਇੱਕ ਦੋ ਦਿਨ ਘੱਟ ਹੀ ਹੈ ਨਵੇਂ ਕਿੱਲੇ ਕਰ ਜੇ ਤਾਂ ਫਿਰ ਸਾਨੂੰ ਪਤਾ ਕਿਦਾਂ ਦਾਰੀ ਕਰੇ ਲੋ ਦੀ ਗੱਲ ਗਲਤ ਹੋ ਜਾਂਦੀ ਠੀਕ ਹੈ ਦੁੱਧ 15 ਕਿਲੋ ਦੀ ਤਸੱਲੀ ਦੋਵਾਂ ਟਾਈਮਾਂ ਦਾ ਕੀ ਡਿਮਾਂਡ ਹੈ ਜੀ ਮਲਕ ਸਾਹਿਬ ਨੰਬਰ ਜਿਹੜੀ ਹੈ 2 ਭਾਈ ਡਿਮਾਂਡ ਤਾਂ ਇਹਦੀ ਵੀ ਅੱਜ ਕੋ ਨਹੀਂ ਹੈ ਮੱਝਾਂ ਨੂੰ ਤੱਕੀਏ ਤੇ ਮੱਝ ਤਾਂ ਸਾਡੀ ਜਿਹੜੀ ਗੱਲ ਸਹੀ ਹੈ ਪਤਾ ਜਾਂਦਾ ਹੁਣ ਮੁੱਲਾਂ ਦੀ ਸਮਝ ਹੀ ਕੋਈ ਜੀ ਬਿਲਕੁਲ ਜਿਸ ਭਰਾ ਨੂੰ ਚੰਗੀ ਲੱਗੀ ਨਾ ਫਾਈਨਲ ਇਹ ਫਾਈਨਲ ਗੱਲ ਹੋਣੀ ਹੈ ਬਿਲਕੁਲ 2,75,000 ਰੁਪਏ ਦੀ ਦੁੱਧ ਜਿਹੜਾ ਜੀ 15 ਕਿਲੋ ਮਾਝ ਨੰਬਰ ਜਿਹੜੀ ਹੈ ਨਾ 3 ਮਲਕ ਸਾਹਿਬ ਮਾਝ ਆ ਗਈ ਜੀ ਲੋਹੇ ਰੰਗੀ मगर कट्टा दूध जेड़ा चोण आला 13 किलो माई दी हाइट वेल हारकी जी तसली जेड़ी है ना बिलाल बकरांदा दे अखां दोवे कालियां इक्को जीयां एही सुना बच्चा मगर ए ते कट्टा जी मलिक साहब के डिमांड है माई नंबर जेड़ी है ना 3 डिमांड भाई जिस भरा नूं चंगी लगी ना फाइनल 3,55,000 रुपये दी दे सकनी मैड़े लगी जे दुध चोण वाला जेड़ा है ना 3 थाणा दा 13 किलो यही गल है जी बच्चा मगर जेड़ा जी कट्टा अगे लो जी माई नंबर जेड़ी है ना 4 यही लानी है ना माशाल्लाह जी मलिक साहब अगे 4, 5 ते 6 झोटियां जेड़ियां त्रैवे ने ना वेखण वालियां ने शौक अलहमदुलिल्लाह जेड़ा ना पूरा कराण वालियां ने नंबर अगे आ गए जी मलिक साहब झोटी जेड़ी है 4 कट्टी दे पिछे भाई ठीक है अज सुने ने चौथा दिन चौथा दिन यही सुना बच्चा जी यही दो हो गई ना ठीक है सुबह के लिए आपको सुबह मालक का दूसरा कर के दीजिए भाई ठीक है समझ भी दूजे नहीं डाल दी या दूसरा तो तीसरे सुबह भी समय ले लाने यार केड़ा कुछ देते बस दूजन करके ले ही है दूजन करके दे पाएंगे ये भावे लेने वाला तीसरे सुबह सब चलो ते अपनी समझ है ये वो अपनी समझ है वो तो किसी ना कोई जिद नहीं ना जी बिल्कुल मलिक साहब किन्ना की आते हम दूध जो बोला जेड़ा भाई इस टाइम हाजिर मौके जिस भरा दा दिल कर दे बच्चे नु पिला के 14 लीटर चवाई कर दे 14 लीटर जी बिल्कुल बच्चे नु पिला लेना एक थान बच्चे नु चंगा के 14 लीटर चवाई कर लेंगे ठीक है त्रवा थाना दा त्रवा माशाल्लाह जी माई नंबर जेड़ी है ना 4 भाई ये जड़ियां 2 मज्जा 4 ते 5 ने ना जी ए इंशाल्लाह ताला लेने वाला कोई भरा भी ज़हन च रखे 20 सेरियां मज्जा ਕੋਈ ਵੀ ਭਰਾ ਲੈ ਜੇ ਜੀ ਬਿਲਕੁਲ ਅੱਲਾ ਪਾਕ ਰੱਖੇ ਖੈਰ ਅਸੀਂ ਜਿਹੜਾ ਮੌਕਾ ਚੋਇਆ ਉਹ ਦੱਸ ਦਿੱਤਾ ਜ਼ਿੰਦਾਬਾਦ ਜੀ ਉਹ ਤੇ ਦੱਸ ੜਿਆ ਨੂੰ ਜਿਹਦਾ ਦਿਲ ਕਰਦਾ ਸ਼ਾਮੀ ਆ ਜੇ ਸਵੇਰੇ ਆ ਜੇ ਆ ਕੇ ਆਪਣਾ ਚੋ ਕੇ ਬਿਲਕੁਲ ਜੀ ਤਸੱਲੀ ਕਰੇ ਤਸੱਲੀ ਕਰਕੇ ਲੈ ਕੇ ਜਾ ਬਿਲਕੁਲ ਮਲਕ ਸਾਹਿਬ ਕਿੰਨੇ ਦੀ ਮਾਈ ਦੇ ਸਕਣੀ ਹੈ ਭਾਈ ਮੱਝ ਜਿੰਨਾ ਮਰਜ਼ੀ ਮੰਗੀਏ ਲੇਕਿਨ ਫਾਲਤੂ ਮੰਗਣੇ ਨਹੀਂ ਹੈ ਠੀਕ ਹੈ ਜਿਸ ਭਰਾ ਨੂੰ ਚੰਗੀ ਲੱਗੀ ਨਾ
ਫਾਈਨਲ ਜੀ ਗੱਲ ਹੈ ਮੇਰੀ ਭਾਈ 4,65,000 ਦੀ ਮਾਈ ਦੇ ਜਿੰਦਾਬਾਦ ਜੀ 4,65,000 ਰੁਪਏ ਦੀ ਮਾਈ ਨੰਬਰ ਜਿਹੜੀ ਹੈ ਨਾ 4 ਦੇਸਣ ਦੀ ਜਿਸ ਭਰਾ ਨੂੰ ਪਸੰਦ ਆਵੇ ਜੀ ਆਏ ਦੀ ਕਦਰ ਜਿਹੜੀ ਹੈ ਉਹ ਜ਼ਰੂਰ ਹੋਵੇ ਕਿ ਕਿਹਦਾ ਉਹ ਮਾਈ ਨੰਬਰ ਜਿਹੜੀ ਹੈ ਨਾ 5 ਮਲਕ ਸਾਹਿਬ ਵੇਲ ਹਾਈਟ ਜੀ ਬਿਲਕੁਲ ਦੋਵਾਂ ਮੱਝਾਂ ਦੀ ਜਿਹੜਾ ਨਾ ਇੱਕੋ ਜੀ ਇੱਕੋ ਜੀ ਇਹਦੇ ਪਿੱਛੇ ਵੀ ਕੱਟੀ ਜੇ ਭਾਈ ਇਹ ਪਰਸੋਂ ਦੀ ਸੂਈ ਹੈ ਠੀਕ ਹੈ ਤੇ ਫਿਰ ਪੁੱਛਾ ਜਿਹੜਾ ਜੀ ਉਹ ਭਾਈ ਫਿਲਹਾਲ ਬਹਾਰ ਆਇਆ ਬੱਚਾ ਤਾਂ ਕਾਮ ਆਇਆ ਬੱਚਾ ਤੇ ਜਾਣ ਦਿਓ ਜੀ ਉਹ ਹੀ ਬੱਚਾ ਜੇ ਠੀਕ ਹੈ ਬਾਅਦ ਚ ਭਰਾ ਤੱਕ ਲੈਣ ਮਗਰ ਕੱਟੀ ਹੈ ਨਾ ਕੱਟੀ ਹੈ ਤਿੰਨਾਂ ਮਗਰ ਆ ਰਹੀਆਂ ਮਗਰ ਕੱਟੀ ਠੀਕ ਹੋ ਗਿਆ ਕਦੋਂ ਦੀ ਸੂਈ ਹੈ ਮਾਜੀ ਪਰਸੋਂ ਸੂਈ ਹੈ ਪਰਸੋਂ ਭਈ ਇਹ ਬੋਲੇ ਚਾਹੀਏ ਜੀ ਬੋਲੇ ਠੀਕ ਹੈ ਦੂਜਾ ਨੇ ਨਾ ਜੀ ਦੂਜਾ ਮਾਸ਼ਾਅੱਲਾ ਖਾਣ ਤੇ ਫਿਰ ਜਿਹੜੀਆਂ ਪਿੱਛੀਆਂ ਨੇ ਜੀ ਉਹ ਭਰਾਵਾਂ ਦੇ ਸਾਹਮਣੇ ਨੇ ਤੇ ਸਾਰੀ ਜਿਹੜੀ ਜੇ ਮਾਜ ਕੁੰਜੀ ਤੇ ਰਸੇ ਦਾ ਨਿਸ਼ਾਨ ਨਹੀਂ ਹੈ ਜੀ ਉਹ ਭਰਾਵਾਂ ਦੇ ਸਾਹਮਣੇ ਹੈ ਭਾਈ ਜੀ ਅਸੀਂ ਜਿੰਨੀਆਂ ਵੀ ਸਿਫਤਾਂ ਕਰੀਏ ਨਾ ਪਈਆਂ ਹੀ ਕਰਨੀਆਂ ਨੇ ਵੇਚਣੇ ਵਾਸਤੇ ਬਿਲਕੁਲ ਲੇਕਿਨ ਲੈਣਿਆਂ ਨੇ ਤੱਕ ਲੈਣੀ ਅੱਖਾਂ ਨਾਲ ਜੀ ਬਿਲਕੁਲ ਉਹਨਾਂ ਦਾ ਹੱਕ ਬਣਦਾ ਹੈ ਉਹ ਸਾਡੇ ਨਾਲ ਜੋ ਮਾਜ ਸਾਬਤ ਹੈ ਭਾਈ ਠੀਕ ਹੈ ਅੱਲਾ ਦੇ ਦਰ ਤੇ ਉਮੀਦ ਹੈ ਵੀ ਕੰਮ ਵੀ ਕੋਈ ਹੋਰ ਹੀ ਕਰੇਗਾ ਠੀਕ ਹੈ ਪਰਸੋਂ ਸੂਕ ਹੈ ਹੁਣ ਮਾਜ ਕੋਲ ਜਿਸ ਭਰਾ ਦਾ ਦਿਲ ਕਰਦਾ ਹੈ ਸਾਰੀ ਮਾਜ ਚੋਲ ਲੈਣੀ ਹੈ 8 ਕਿਲੋ ਟਾਈਮ ਦਾ ਦੁੱਧ ਚੋਲ ਲੈਣਾ ਪਰਸੋਂ ਨੂੰ ਪਰਸੋਂ ਸੂਈ ਹੈ ਜਿਸ ਭਰਾ ਦਾ ਦਿਲ ਕਰਦਾ ਹੈ ਕੋਈ ਸੋਦਾ ਵੀ ਨਾ ਕਰੇ ਮੱਝ ਆਣ ਕੇ ਚੋਕ ਤਸੱਲੀ ਕਰੇ ਪਰ 8 ਕਿਲੋ ਟਾਈਮ ਦਾ ਦੁੱਧ ਦੇ ਨਾ 16 ਕਿਲੋ ਦਵਾ ਟਾਈਮ ਦਾ ਲੈ ਜੇ ਤੇ ਖੜੇ ਹੀ ਠੀਕ ਹੈ ਕੋਈ ਵੀ ਭਰਾ ਆ ਜੇ ਬਗੈਰ ਸੋਦੇ ਤੋਂ ਆ ਕੇ ਦੁੱਧ 8 ਕਿਲੋ ਕੱਢੇ ਇੱਕ ਟਾਈਮ ਦਾ ਮੈਂ ਨਾ ਫਿਰ ਇੱਕ ਹੋਰ ਗੱਲ ਹੈ ਇੰਜ ਦਾ ਲਾ ਚਵਾ ਮੱਝੀ ਉਹਨੂੰ ਸਾਰੀਆਂ ਨੂੰ ਨਹੀਂ ਹੋਣ ਠੀਕ ਹੈ ਬਸਮ ਕੇ ਕਿਲਾ ਇੱਥੇ ਪੂਰੀ ਸਾਫ ਸੁਥਰੀ ਚੋਏ ਬਿਲਕੁਲ ਅੰਦਰ ਹੋ ਜਾਂਦੀ ਬਿਲਕੁਲ ਠੀਕ ਹੈ ਮਲਕ ਸਾਹਿਬ ਕਿੰਨੇ ਦੀ ਮਾਈ ਦੇ ਸਕਦੇ ਨੇ ਇਹੋ ਜੀ ਮਾਈ ਦਾ ਭਾਈ ਜੀ ਇਹ ਕਿਸੇ ਹੋਰ ਚੈਨਲ ਤੇ ਹੋਵੇ ਨਾ ਨੀਲੀ ਵਾਲਾ ਕਰਦੇ ਠੀਕ ਹੈ ਇਹੋ ਜੀ 7-8 ਲੱਖ ਮੁੱਲ ਲੇਕਿਨ ਆਪਾਂ ਨਹੀਂ ਕਰਨਾ ਜਿਸ ਭਰਾ ਚੰਗੀ ਲੱਗੀ 4,85,000 ਦੀ ਦੇਸ਼ਨ ਦੀ ਜ਼ਿੰਦਾਬਾਦ ਜੀ ਦਾ ਵੀ ਮੁੱਲ 4,85,000 ਇਹ ਫਾਈਨਲ ਜੇ ਮੁੱਲ ਨੇ ਭਾਈ ਜਾਇਜ਼ ਬਣਾ ਸਕਦੇ ਲੇਕਿਨ ਕਦਰ ਜ਼ਰੂਰ ਮੱਜ ਜਿਹੜੀ ਦਗੇ ਆ ਗੱਲ ਲੱਗੇ ਆ ਜਿਹੜੀ ਕਰਨ ਉਹ ਜਿਸ ਭਰਾ ਦਾ ਦਿਲ ਕਰਦਾ ਆਵੇ ਪਹਿਲਾਂ ਚੈੱਕ ਕਰੇ ਤਸੱਲੀ ਕਰੇ ਫਿਰ ਲੈ ਕੇ ਜ਼ਿੰਦਾਬਾਦ ਜੀ ਸੋਦਾ ਨਾ ਕਰੇ ਆਵੇ ਬਿਲਕੁਲ ਤਸੱਲੀ ਕਰਕੇ ਅਗਲੀ ਗੱਲ ਬਾਤ ਕਰੇ ਅੱਜ ਆ ਕੇ ਆਪਣਾ ਦੁੱਧ ਪੂਰਾ ਕਰੇ ਨਾ ਦੁੱਧ ਮਾਏ ਪੂਰਾ ਕਰੇ ਤੇ ਫਿਰ ਸੋਦਾ ਜਿਹੜਾ ਨਾ ਉਹ ਹੋਵੇਗਾ ਦੂਸਰਾ ਤੁਹਾਡਾ ਲਾਣ ਨੇ ਕਿ ਜਿਹੜੇ ਮੈਂ ਦੁੱਧ ਚਾਹਨਾ ਨਾ ਉਹ ਕਰ ਮੇਰੇ ਡੇਰੇ ਤੇ ਆ ਕੇ ਦੁੱਧ ਵੀ ਪੂਰਾ ਹੁੰਦਾ ਤੇ ਫੁੱਲ ਅਗਲੇ ਨਹੀਂ ਬਣਦਾ ਇਹ ਫਿਰ ਕੋਈ ਸ਼ਰਤ ਹੈ ਇਹ ਗੱਲ ਆ ਜੀ ਉਹ ਆਵੇ ਨਾ ਫੁੱਲ ਉਹਦੀ ਮਰਜ਼ੀ ਦਾ ਅਗਲੇ ਉਹ ਜੀ ਨੰਬਰ ਜਿਹੜੀ ਹੈ ਨਾ 6 ਤੇ ਆਖਰੀ ਜਿਹੜੀ ਹੈ ਝੋਟੀ ਜਿਹੜੀ ਹੈ ਜੀ ਪਹਿਲਣ ਚੋਗੀ ਮੂੰਹ ਚੂ ਮੂੰਹ ਚ 4 ਹੈ ਠੀਕ ਹੈ ਅੱਖਾਂ ਦੋ ਇੱਕੋ ਜਿਹੀਆਂ ਬਿੱਲੀਆਂ ਮਾਸ਼ਾਅੱਲਾ ਸਿੰਘ ਸੁੰਗ ਕੋਈ ਘੜੇ ਨਹੀਂ ਮੁੜ ਕੇ ਜਿਹੜਾ ਨਾ ਸਿੰਘ ਮੱਥੇ ਦੇ ਰੱਖੇ ਉਹ ਬੰਦੇ ਆਂਦੇ ਆ ਨਾ ਵੀ ਬਿਰਲਾ ਹੁੰਦੀਆਂ ਨੇ ਜੀ ਤਾਂ ਸਾਡੇ ਅਸੀਂ ਇਹ ਗੱਲ ਨੇ ਸ਼ੱਕ ਕੋਈ ਚੀਟੇ ਘਰੋਂ ਹੀ ਲੈ ਕੇ ਤੁਰ ਪਵੇ ਚੌਂ ਪਾਸੋਂ ਬਰਾਬਰ ਹੀ ਹੋਣੀ ਹੈ ਠੀਕ ਹੈ ਚੌਂ ਪਾਸੋਂ ਜਿਹੜਾ ਨਾ ਵਿਧੀਆਂ ਨੇ ਤਾਂ ਫਿਰ ਇੱਕ ਹੋਰ ਵੀ ਗੱਲ ਹੈ ਅੱਲਾ ਪਾਕ ਇਹ ਸਾਰਾ ਖੇਤ ਹੈ ਖਰੀਦ ਕਰੇ ਲੈਣ ਵਾਲੇ ਜੀ ਜੀ ਬਿਲਕੁਲ ਤੇ ਜਿਹਨਾਂ ਲੈਣੀ ਅੱਲਾ ਕਰੇ ਉਹਦੇ ਨਸੀਬ ਬਿਲਕੁਲ ਭਾਈ ਜੀ ਇੰਜ ਦੀਆਂ ਰੋਜ਼ ਨਾ ਲੱਭਣ ਦੀਆਂ ਤੇ ਨਾ ਘਰ ਘਰ ਮਲਕ ਸਾਹਿਬ ਨਹੀਂ ਲੱਭਦੀ ਠੀਕ ਹੈ ਅਗਲੀ ਗੱਲ ਕੀ ਹੈ ਮੱਝ ਜਿਸ ਦਿਨ 10 ਦਿਨ ਹੋਏ ਨਾ ਸੁਣੇ ਆ ਠੀਕ ਹੈ ਉੱਪਰੋਂ ਨਿੱਕੀ ਜੀ ਲੱਗੇ ਦੀ ਉੱਪਰੋਂ ਬਹੁਤ ਵੱਡੀ ਲੱਗੇ ਜੀ ਜਿਹੜਾ ਥੱਲੂ ਮਾਝ ਹੈ ਨਾ ਥੱਲੂ ਬਹੁਤ ਵੱਡੀ ਹੋ ਜਾਏ ਉੱਪਰੋਂ ਵੀ ਕੋ ਛੋਟੀ ਜੀ ਹੋ ਜਾਏ ਛੋਟੀ ਹੋ ਜਾਏਗੀ ਹੁਣ ਵੀ ਜਿਹੜੀ ਹੈ ਨਾ ਜਿੱਡੀ ਆ ਕੱਲ ਸੂਈ ਹੈ ਭਾਈ ਮਾਝ ਦੋ ਚਵਾਈਆਂ ਸੀ ਕੀਤੀਆਂ ਠੀਕ ਹੈ ਠੀਕ ਹੈ ਇੱਕ ਬੋੜਾ ਕੱਢਿਆ ਦੂਜੀ ਵਾਰੀ ਫਿਰ ਮਾਝ ਚਵਾਈ ਕੀਤੀ ਹੈ ਕੋਈ ਲੱਤ ਵੀ ਨਹੀਂ ਬੱਚੇ ਦੇ ਚੁੱਕਣ ਲਈ ਕੋਈ ਓਲ ਨਹੀਂ ਕਰਨ ਲਈ ਠੀਕ ਹੈ ਠੀਕ ਹੈ ਸਾਰਾ ਬੱਚਾ ਖਾਈ ਦੋ ਹੀ ਚਵਾਈਆਂ ਕੀਤੀਆਂ ਨੇ ਤੀਸਰੀ ਚਵਾਈ ਜਿਹੜੀ ਹੈ ਇਹ ਕਰਨੀ ਹੈ ਛੋਟੇ ਦੀ ਇਹ ਹੈ ਹੁਣ ਕਰਨੀ ਉਹਦੇ ਵਿੱਚ ਚਾਰ ਦੰਦ ਜੀ ਮਾਝ ਕਾਲੀ ਹੈ ਅੱਲਾ ਪਾਕ ਨੇ ਫਿਰ ਇਹਦੇ ਮਗਰ ਜਨਾਬ ਤੱਕੋ ਕੱਟੀ ਜਿਹੜੀ ਹੈ ਨਾ ਦਿੱਤੀ ਹੈ ਜਿਹੜੀ ਅੱਲਾ ਨੇ ਪੂਰੇ ਰੰਗ ਦੀ ਹੈ ਠੀਕ ਹੈ ਮਾਸ਼ਾਅੱਲਾ ਜੀ ਇਹ ਤਾਂ ਲਿਆਉਣਾ ਇੱਕ ਵਾਰੀ ਸਦਾਮ ਮਾਈ ਨੂੰ ਝੋਟੀ ਨੂੰ ਪਿਛਾ ਲਿਆਉਣੇ ਇੱਕ ਵਾਰੀ ਕੱਟੀ ਵੀ ਤਕਾ ਦੀ ਭਾਈ ਜਿਹੜਾ ਨਾ ਅੱਖਾਂ ਬਿੱਲੀਆਂ ਕੱਟੀ ਦੀਆਂ ਕੱਟੀ ਵੀ ਵਹਾਵਣੀ ਇੱਕ ਵਾਰੀ ਤੇ ਮਾ ਝੋਟੀ ਦੀ ਜਿਹੜਾ ਨਾ ਮੁਕੰਮਲ ਤਸੱਲੀ ਜਿਹੜੀ ਹੈ ਵੇ ਭਾਈ ਬਲਾਲ ਇੱਕ ਵਾਰੀ ਨਾ ਚਲੋ ਵਾਪਸੀ ਬੰਨ ਕੇ ਨਾ ਜੀ ਤਾਂ ਵਿਰਲਾ ਵਹਾਸ਼ਣ ਨਹੀਂ ਉਹ ਹਾਲ ਹੈ ਸਾਰਾ ਜਿਹੜਾ ਨਾ ਮੁਕੰਮਲ ਸਾਡੇ ਕੋਲ ਤਾਂ ਐਂਟੀ ਟੇਪ ਕੋ ਨਹੀਂ ਤੇ ਅੱਜ ਮਾਰ ਵੀ ਲੈਣੀ ਐ ਐਂਟੀ ਠੀਕ ਹੈ ਮਲਕ ਸਾਹਿਬ ਕਿੰਨਾ ਕੋ ਜਿਹੜਾ ਪਹਿਲੀ ਜਿਹੜੀ ਬੋਲੀ ਕੱਟੀ ਹੈ ਦੇਖੋ ਭਾਈ ਐਵੇਂ ਝੂਠ ਪਿਆ ਮਾਰੀਏ ਬੇ ਮਕਸਦ ਦਾ ਗੱਲ ਕੋ ਨਹੀਂ ਆ ਜੀ ਤਕਰੀਬਨ 6-7 ਕਿਲੋ ਚੋਇਆ ਪਹਿਲਾ ਜਿਹੜਾ ਕੱਲ ਦੂਜੀ ਚਵਾਈ ਕੀਤੀ ਮੇਰੀ ਸ਼ਾਮ ਨੂੰ ਠੀਕ ਹੈ ਉਹ ਤਕਰੀਬਨ ਦੋ ਥਾਣੇ ਸੀ ਪਿਛਲੇ ਚੋਏ ਨੇ ਅਗਲੇ ਦੋ ਬੱਚੇ ਨੂੰ ਚੁਗਾ ਦਿੱਤੇ ਠੀਕ ਹੈ 3.5 ਕਿਲੋ ਆਇਆ ਜਿਹੜਾ ਦੂਸਰੀ ਚੁਆਈ ਯਾਨੀ ਕਿ ਇਸ ਟਾਈਮ ਸਾਰੀ ਝੋਟੀ ਕੋਲ 10 ਕਿਲੋ ਬੋੜਾ ਸਾਰੀ ਕੋਲ ਨਾ ਨਾਰਮਲ ਜਿਹਾ ਹੈਗਾ ਇਸ ਟਾਈਮ ਜਿਹੜਾ ਤੀਸਰੀ ਚੁਆਈ ਤੇ ਜੀ ਤੀਸਰੀ ਕਰਨੀ ਹੈ ਹੁਣ ਠੀਕ ਫਿਰ ਪਸਮ ਕੇ ਥਾਣੇ ਇਸ ਤਰ੍ਹਾਂ ਦਾ ਕੱਢੇ ਜੀ ਚੁਆਈ ਪੋਲੀ ਔਲ ਨਹੀਂ ਕਰਨੀ ਲੱਗ ਵੀ ਨਹੀਂ ਚੁੱਕੀ ਠੀਕ ਹੈ ਬੱਚੇ ਤਾਂ ਮੱਝ ਖੁਸ਼ਬਾਸ਼ ਬੱਚਾ ਛੱਡ ਕੇ ਥੱਲੇ ਪੈ ਜਾਣਾ ਜੀ ਪੈ ਜਾਣਾ ਝੋਟੀ ਨੇ ਪਸਮ ਜਾਣਾ ਜੀ ਬਿਲਕੁਲ ਬਾਕੀ
ਲਿਬਾਸ ਹੈ ਤੇ ਖਾਣ ਦੀ ਜਿਹੜੀ ਭਾਈ ਬਲਾਲ ਭਾਈ ਵਹਾਂਦਾ ਭਾਈ ਬਲਾਲ ਸਾਈਡਾਂ ਤੋਂ ਵੀ ਵਹਾਸ਼ੜੀ ਵੀ ਛੜੇ ਪਿਛਲੇ ਨਹੀਂ ਵੀ ਸਾਈਡਾਂ ਦਾ ਵੀ ਵੇਖ ਲੈ ਸਕਦੇ ਹੀ ਮਲਕ ਸਾਹਿਬ ਜਿਹੜੀਆਂ ਚੰਗੀਆਂ ਵਾਲੀ ਛਰੀਆਂ ਵਾਲੀ ਨਿਸ਼ਾਨੀ ਹੈ ਨਾ ਉਹ ਵੀ ਲਿਬਾਸ ਆਪੇ ਤੱਕ ਲੈ ਆ ਮਲਕ ਸਾਹਿਬ ਝੋਟੀ ਕਿੰਨੇ ਦੀ ਦੇ ਸਕਦੇ ਹੈ ਭਾਈ ਇਸ ਝੋਟੀ ਦਾ 6-7 ਲੱਖ ਰੁਪਏ ਲਾ ਲਈ ਹੈ ਜਾਂਦੀ ਹੈ ਲੇਕਿਨ ਉਹ ਗੱਲ ਨਹੀਂ ਕਰਨੀ ਜੀ ਜਿਸ ਭਰਾ ਮੇਰੇ ਨੂੰ ਚੰਗੀ ਲੱਗੀ ਨਾ ਫਾਈਨਲ 4,25,000 ਦੀ ਸੀ ਜਾ ਰਾਜ਼ੀ ਆ ਤੇਰੇ ਤੋਂ 4,00,000 5,000 ਰੁਪਏ ਦੀ ਝੋਟੀ ਦੇ ਸੰਡੀ ਹੈ ਝੋਗੇ ਮਲਕ ਸਾਹਿਬ ਦੋ ਜੁਆਈਆਂ ਕੀਤੀਆਂ ਨੇ ਤੁਸੀਂ ਦੋ ਕੀਤੀਆਂ ਨੇ ਕੋਈ ਨਹੀਂ ਆਖਿਆ 20 ਸਿਰ ਕੋਈ ਨਹੀਂ ਆਖਿਆ 18 ਸਿਰ 6-7 ਸਿਰ ਬੋੜਾ ਪਹਿਲਾ ਚੋਇਆ ਹੈ ਕੱਲ ਸ਼ਾਮ ਨੂੰ ਅਗਲੇ ਦੋ ਥਣ ਬੱਚੇ ਨੂੰ ਚੰਗਾਏ ਨੇ ਪਿਛਲੇ ਚੋਏ ਨੇ 3.5 ਕਿਲੋ ਠੀਕ ਹੈ ਤੀਸਰੀ ਹੁਣ ਕਰਨੀ ਹੈ ਮੈਂ 10 ਕਿਲੋ ਕਿਹਾ ਸਾਰੀ ਮੱਝ ਖੋਲ ਜਿਸ ਭਰਾ ਦਾ ਦਿਲ ਕਰਦਾ ਸਾਰੀ ਮੱਝ ਬਣਾਉਣ ਵਿੱਚ 10 ਕਿਲੋ ਬੋੜਾ ਹੋਵੇਗਾ ਤੀਸਰੀ ਚੁਆਈ ਕਰਨੀ ਹੈ ਕਰਨੀ ਹੈ ਜੀ ਮਲਕ ਸਾਹਿਬ ਦੋ ਤੇ ਤੁਸੀਂ ਕੀਤੀਆਂ ਨਾ ਆਪਣੇ ਹੱਥੀ ਕੀਤੀਆਂ ਜੀ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਅੱਲਾ ਪਾਕ ਰੱਖੇ ਹੈਰ ਝੋਟੀ ਮੈਲਾ ਸੱਟ ਕੇ ਕਿੰਨਾ ਕੁ ਦੁੱਧ ਕਰੇਗੀ 14-15 ਸਿਰ ਦੁੱਧ ਨਾ ਦੇ ਨਾ 18 ਆਖਣਾ ਨਾ 20 ਆਖਣਾ ਮੱਝ ਵਾਪਸ ਸਾਡੇ ਕਿੱਲੇ ਬਣ ਜਾਏ ਅੱਜ ਤੋਂ 15 ਦਿਨਾਂ ਬਾਅਦ ਜ਼ਿੰਦਾਬਾਦ ਜੀ ਘਰ ਲੈ ਜੇ ਘਰ ਲੈ ਦੁੱਧ 14-15 ਕਿਲੋ ਦਵੇ ਤੇ ਮੱਝ ਰੱਖੇ ਜੇ ਝੋਟੀ ਉਹ ਭਾਈਆ ਇਹੋ ਜੀ ਸੇਰ ਦੁੱਧ ਘੱਟ ਵੀ ਦੇ ਨਾ ਕਦੋਂ ਰੋਜ਼ ਰੋਜ਼ ਲੱਭਦੀ ਨਹੀਂ ਲੱਭਦੀ ਐ ਇੰਜ ਦੀ ਵੰਡ ਬਿਹਤਰ ਇੰਜ ਦੇ ਲਿਬਾਸ ਜਿੱਥੇ ਬੱਜੀ ਹੋਈ ਨਾ ਠੀਕ ਹੈ ਉਤਨੀ ਮੱਝ ਹੈ ਉਤਨੀ ਲਿਬਾਸ ਲਿਬਾਸ ਹੈ ਤੇ ਫਿਰ ਮਲਕ ਸਾਹਿਬ ਜਿੱਥੇ ਬੱਜੀ ਨਾ ਜੀ ਵੇਖਣਗੇ ਜੀ ਇਨਸ਼ਾਅੱਲਾ ਤਾਲਾ ਜ਼ਰੂਰ ਵੇਖਣਗੇ ਇਨਸ਼ਾਅੱਲਾ ਜੀ ਲੋ ਜੀ ਬੋਲ ਜਿਹੜਾ ਮਲਕ ਸਾਹਿਬ ਨੇ ਲਾ ਛੜਿਆ 4,25,000 ਜੀ ਬਿਲਕੁਲ ਜਿਸ ਭਰਾ ਨੂੰ ਪਸੰਦ ਆਵੇ ਇਹ ਇਹਨਾਂ ਨਾਲ 6 ਜਿਨ੍ਹਾਂ ਦਾ ਮੁੱਲ ਲਾਣਾ ਬਿਲਕੁਲ 6ਵੇਂ ਵਹਾ ਸੜੀਆਂ ਨੇ ਮੁੱਲ ਲੱਗ ਗਿਆ ਨੰਬਰ ਇੱਕ ਵਾਰੀ ਆਪਣਾ ਬੋਲ ਛੜੋ ਜਿਹੜਾ ਸਕਰੀਨ ਤੇ ਲਾਣਾ 03-47-22-270 ਦੂਸਰਾ ਨੰਬਰ ਹੈ 03-2-11-180 ਦੋਵਾਂ ਤੇ ਵਟਸਐਪ ਈਮੋ ਤੇ ਕਾਲ ਇੱਕ ਹੀ ਨੰਬਰ ਹੈ ਦੂਸਰੇ ਤੇ ਵੀ ਵਟਸਐਪ ਤੇ ਈਮੋ ਤੇ ਕਾਲ ਨੰਬਰ ਇੱਕ ਵਾਰੀ ਮੇਰਾ ਨੋਟ ਕਰ ਲਓ ਭਾਈ ਇੱਕ ਵਾਰੀ ਉਹ ਕੈਮਰਾ ਮਾਰੀ ਵੀ ਉਹ ਜਿਹੜੀ ਮੱਝ ਦੂਜੇ ਨੰਬਰ ਤੇ ਪਾਈ ਹੈ ਇੱਕ ਮਿੰਟ ਇਸ਼ਾਰਾ ਹੋਇਆ ਸੀ ਨਿੱਕੋ ਜਿਹੜਾ ਨਾ ਮਾਈ ਦੇ ਚੁਆਈ ਭਾਈ ਮਾਜ ਗੱਲੀ ਪਈ ਹੈ ਮਾਈ ਦਾ ਮਿਣਨ ਗਿਣਨ ਇੱਕ ਵਾਰੀ ਤੇ ਤਾਂ ਹੀ ਭਰਾਵਾਂ ਨੇ ਚੌਂ ਥਾਣਾ ਦੇ ਵਿੱਚ ਨਾ ਮਾਈ ਸਾਥ ਲੋ ਕੋਈ ਵੰਡਾ ਕੋਈ ਪਹਾੜਾ ਤੇ ਨਹੀਂ ਅੱਗੇ ਗੱਲੀ ਕਰਦੀ ਹੈ ਠੀਕ ਹੈ ਠੀਕ ਹੈ ਇਹ ਗੱਲ ਇਸ ਗੱਲ ਕੀਤੀ ਹੈ ਵੀ ਸ਼ਾਇਦ ਨਵੇਂ ਕਿੱਲੇ ਜਾ ਕੇ ਉਹਨਾਂ ਨੂੰ ਦੂਸ ਕਰਦੇ ਇੱਕ ਦੋ ਦਿਨ ਕਰੇ ਉਹ ਅਗਲਾ ਲਾਮਾ ਦੇ ਜੀ ਤੁਸੀਂ ਪਹਿਲੇ ਹੀ ਚੱਪ ਦੀ ਨਾ ਚੁੱਕੇ ਜੀ ਬਿਲਕੁਲ ਠੀਕ ਹੈ ਐਸੇ ਮਿਲਣ ਜਿਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਵਹਾ ਛੜਿਆ ਫਿਰ ਇੱਕ ਵਾਰੀ ਵਹਾ ਮਾਜ ਗੱਲੀ ਪਈ ਹੈ ਬੰਦਾ ਚਾਹੁੰਦਾ ਹੈ ਠੀਕ ਹੈ ਕੋਈ ਲਾਚਵਾਜ ਫਰਕ ਨਹੀਂ ਹੋਣਾ ਫਿਰ ਅਗਲੀ ਗੱਲ ਇੱਕ ਹੋਰ ਹੈ ਅਗਲੇ ਥਾਣ ਵੱਖਰੇ ਚੋ ਲੈਣੇ ਨੇ ਪਿਛਲੇ ਵੱਖਰੇ ਚੋ ਲੈਣੇ ਠੀਕ ਹੈ ਦੁੱਧ ਇੱਕ ਜਿਤਨਾ ਹੋਵੇ ਤੇ ਮੈਨੂੰ ਕੋਈ ਪੈਸੇ ਦੇ ਦਿਓ ਨਹੀਂ ਤੇ ਪੈਸਿਆਂ ਦੇ ਹੱਕ ਨਹੀਂ ਤੇ ਪੈਸਿਆਂ ਦੀ ਹੱਕ ਨਾ ਗਾੜੀ ਪਛਾੜੀ ਜਿਹੜਾ ਨਾ ਦੁੱਧ ਉਹ ਬਰਾਬਰ ਹੈ ਜੀ ਬਿਲਕੁਲ ਠੀਕ ਹੋ ਗਿਆ ਲੋ ਜੀ ਵੀਡੀਓ ਕਰਨੇ ਆ ਜੀ ਖਤਮ ਉਮੀਦ ਕਰਦਾ ਇਨਸ਼ਾਅੱਲਾ ਭਰਾਵਾਂ ਨੂੰ ਵੀਡੀਓ ਪਸੰਦ ਆਉਂਦੀ ਹੈ ਲਾਈਕ ਵੀ ਕਰਦੇ ਹੋ ਸ਼ੇਅਰ ਵੀ ਕਰਦੇ ਹੋ ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਪਾਕਿਸਤਾਨ ਜ਼ਿੰਦਾਬਾਦ